उन्होंने दूर से उसको मारा, उनका निशाना तो बड़ा जबरदस्त था, तो मारा गया और गिर पड़ा जमीन के ऊपर। उस नेजे के वार से फिर एक अंसारी सहाबी ने आगे बढ़ के उसकी गर्दन काट दी। तो फिर वो कहते थे कि मुझे अल्लाह से उम्मीद है कि अल्लाह ताला इस नेकी की बरकत से मेरी वो गलती माफ कर देगा। गज़वे उहुद हुई है और 8 हिजरी में फतेह मक्का, उसके भी बाद का वाकया ये, 8 का भी हो सकता है, 9 का भी, चलो कम अज कम भी 5 साल। किसी ने हुजूर को मशवरा नहीं दिया कि सोग तो 3 दिन तक होता है, लेकिन ये सोगे हमजा नहीं था, ये घमे हमजा था। ਸਸਿਕਾ ਜੀ, ਸਲਾਮ ਅਲੈਕੁਮ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਸੀ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਆ ਤੁਹਾਡੇ ਆਪਣੇ ਪਿਆਰੇ ਚੈਨਲ ਜਿਹਦਾ ਨਾਮ ਹੈ ਰੀਅਲ ਰਿਐਕਸ਼ਨ, ਜਿੱਥੇ ਰਿਐਕਸ਼ਨ ਹਮੇਸ਼ਾ ਰੀਅਲ ਮਿਲਦੇ ਨੇ। ਲੋ ਵੀ ਦੋਸਤੋ, ਹਾਜ਼ਰ ਹੋ ਗਏ ਆ ਜੇ ਹੋਰ ਨਵੀਂ ਵੀਡੀਓ ਲੈ ਕੇ। ਸਾਡੇ ਕਿਸੇ ਦੋਸਤ ਨੇ ਕਮੈਂਟ ਕੀਤਾ ਸੀਗਾ ਕਿ ਇਸ ਵੀਡੀਓ 'ਤੇ ਰਿਐਕਸ਼ਨ ਵੀ ਜ਼ਰੂਰ ਲੈ ਕੇ ਆਓ, ਅਤੇ ਵੀਡੀਓ ਦਾ ਨਾਮ ਹੈਗਾ ਜੀ ਸਯਦਿਆਨਾ ਹਮਜ਼ਾ ਕੀ ਸ਼ਹਾਦਤ। ਤੋ ਇਸ ਵੀਡੀਓ 'ਤੇ ਰਿਐਕਸ਼ਨ ਵੀਡੀਓ ਲੈ ਕੇ ਹਾਜ਼ਰ ਹੋ ਗਿਆ ਜੀ। ਜਿਹੜੇ ਦੋਸਤ ਪਹਿਲੀ ਵਾਰੀ ਆਏ ਨੇ ਸਾਡੇ ਚੈਨਲ 'ਤੇ, ਅੱਜ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਲੱਗ ਰਹੀਆਂ ਨੇ। ਆ ਜਾਓ, ਟਾਈਮ ਨਹੀਂ ਖਰਾਬ ਕਰਨਾ, ਜਲਦੀ ਜਲਦੀ ਵੀਡੀਓ ਕਰਦੇ ਹਾਂ ਸਟਾਰਟ, ਬਾਕੀ ਗੱਲਬਾਤ ਕਰਾਂਗੇ ਬਾਅਦ 'ਚ। ਸਹੀ ਬੁਖਾਰੀ ਮੈਂ ਹਦੀਸ ਹੈ, ਨਬੀ ਅਲੈਹਿਸਸਲਾਮ ਫਰਮਾਤੇ ਮੈਨੇ ਖੁਆਬ ਮੈਂ ਦੇਖਾ ਕਿ ਮੈਨੇ ਯੂੰ ਤਲਵਾਰ ਲਹਿਰਾਈ ਹੈ ਤੋ ਉਸਕਾ ਅਗਲਾ ਹਿੱਸਾ ਟੂਟ ਗਿਆ, ਤੋ ਮੈਨੇ ਇਸਕੀ ਤਾਬੀਰ ਕੀ ਹੈ ਕਿ ਉਹਦ ਮੈਂ ਹਮੇਂ ਤਕਲੀਫ ਪਹੁੰਚੇਗੀ, ਔਰ ਫਿਰ ਮੈਨੇ ਦੁਬਾਰਾ ਤਲਵਾਰ ਲਹਿਰਾਈ ਤੋ ਵੋ ਆਪਣੀ ਅਸਲੀ ਹਾਲਤ ਮੈਂ ਵਾਪਸ ਆ ਗਈ, ਤੋ ਇਸਕੀ ਤਾਬੀਰ ਮੈਨੇ ਕੀ ਹੈ ਕਿ ਉਸ ਤਕਲੀਫ ਕੇ ਬਾਅਦ ਫਿਰ ਅੱਲਾਹ ਤਾਲਾ ਹਮੇਂ ਰਾਹਤ ਦੇ ਦੇਗਾ। ਜ਼ਾਹਿਰ ਹੈ ਕਿ ਫਿਰ ਅਲਟੀਮੇਟਲੀ ਸ਼ਿਕਸਤ ਜੋ ਹੈ ਵੋ ਫਤਿਹ ਸ਼ਿਕਸਤ ਮੈਂ ਬਦਲੀ, ਔਰ ਫਿਰ ਸ਼ਿਕਸਤ ਸੇ ਦੁਬਾਰਾ ਸੇ ਸਰਵਾਈਵਲ ਤੋ ਕਮ ਅਜ਼ ਕਮ ਹੋ ਗਈ। ਅਗਰਚੇ ਕਈ ਅਨਸਾਰੀ ਅਸਹਾਬ ਜੋ ਹੈ ਵੋ ਸ਼ਹੀਦ ਹੋਏ, ਮਦੀਨੇ ਕਾ ਕੋਈ ਘਰ ਨਹੀਂ ਬਚਾ ਥਾ ਜਿਸ ਮੇਂ ਮੈਯਤ ਨਾ ਹੋ। ਇੱਕ ਗਮ ਕਾ ਆਲਮ ਤੋ ਥਾ, ਮੁਹਾਜਰੀਨ ਮੇਂ ਸੇ ਵੀ ਹਜ਼ਰਤ ਹਮਜ਼ਾ ਬਿਨ ਅਬਦੁਲ ਮੁਤਲਿਬ, ਉਨਕਾ ਗਮ ਹੀ ਰਸੂਲਲਾ ਕੇ ਲੀਏ ਬਹੁਤ ਬੜਾ ਥਾ, ਵੋ ਆਪਕੇ ਭਾਈਓ ਕੀ ਜਗ੍ਹਾ ਵੀ ਥੇ ਔਰ ਚਚਾ ਵੀ ਥੇ, ਦੂਧ ਵੀ ਥੇ, ਰਜ਼ਾਤ ਕਾ ਰਿਸ਼ਤਾ ਵੀ ਥਾ ਉਨਸੇ, ਭਾਈ ਵਾਲਾ ਵੀ, ਆਰਮੀ ਚੀਫ ਵੀ ਥੇ, ਬਦਰ ਮੇਂ ਵੀ, ਉਹਦ ਕੇ ਅੰਦਰ ਵੀ, ਤੋ ਹਜ਼ੂਰ ਕੇ ਲੀਏ ਵੋ ਵੀ ਗਮ ਬਹੁਤ ਥਾ। ਹਜ਼ਰਤ ਹਮਜ਼ਾ ਬਿਨ ਅਬਦੁਲ ਮੁਤਲਿਬ ਕਾ ਗਮ ਇਤਨਾ ਬੜਾ ਗਮ ਥਾ ਕਿ ਸਹੀ ਬੁਖਾਰੀ ਮੇਂ ਇੱਕ ਪੂਰਾ ਚੈਪਟਰ ਹੈ, ਗਜ਼ਵੇ ਉਹਦ ਕੇ ਚੈਪਟਰ ਕੇ ਅੰਦਰ ਨਾ, ਉਸਕਾ ਉਨਵਾਨ ਹੀ ਹੈ ਹਜ਼ਰਤ ਹਮਜ਼ਾ ਬਿਨ ਅਬਦੁਲ ਮੁਤਲਿਬ ਕੀ ਸ਼ਹਾਦਤ। ਔਰ ਉਸਮੇਂ ਉਹ ਲੰਬੀ ਹਦੀਸ ਹੈ ਵਾਸ਼ੀ ਕੇ ਬਾਰੇ ਮੇਂ, ਦੋ ਤਾਬੀਨ ਜੋ ਹੈ ਵੋ ਵਾਸ਼ੀ ਕੋ ਮਿਲਨੇ ਕੇ ਲੀਏ ਜਾਤੇ ਹੈ, ਵੋ ਸ਼ਾਮ ਮੇਂ ਸ਼ਿਫਟ ਹੋ ਚੁਕੇ ਹੋਤੇ ਹੈ, ਔਰ ਉਨਸੇ ਜਾ ਕੇ ਹਜ਼ਰਤ ਹਮਜ਼ਾ ਕਾ ਕਤਲ ਕੇ ਬਾਰੇ ਮੇਂ ਪੁੱਛਤੇ ਹੈ। ਤੋ ਵਾਸ਼ੀ ਬਤਾਤੇ ਹੈ ਕਿ ਜੀ ਮੇਰੀ ਯਾਨੀ ਡਿਊਟੀ ਲਗਾਈ ਗਈ ਥੀ ਜੁਬੈਰ ਬਿਨ ਮੁਤਇਮ ਕੀ ਤਰਫ ਸੇ, ਖੈਰ ਉਹ ਜੁਬੈਰ ਬਿਨ ਮੁਤਇਮ ਬਾਅਦ ਮੇਂ ਵੋ ਵੀ ਮੁਸਲਮਾਨ ਹੋ ਗਏ, ਵੋ ਵੀ ਸਹਾਬੀ ਹੈ। ਔਰ ਹਿੰਦ ਜੋ ਬੀਵੀ ਥੀ ਅਬੂ ਸੁਫੀਆਨ ਕੀ, ਉਸਨੇ ਆਪਣੇ ਬਾਪ ਕਾ ਭਾਈਓ ਕਾ ਬਦਲਾ ਲੈਣਾ ਥਾ, ਤੋ ਉਹ ਕਹਤੇ ਮੈਂ ਇੱਕ ਪੱਥਰ ਕੇ ਪਿੱਛੇ ਛੁਪ ਗਿਆ ਔਰ ਮੈਂ ਇੰਤਜ਼ਾਰ ਮੇਂ ਰਹਾ ਕਿ ਮੈਂ ਮੌਕਾ ਮਿਲਤੇ ਹੀ ਸਾਹਮਣੇ ਆ ਕੇ ਵੋ ਨਹੀਂ ਲੜਾ, ਉਸਨੇ ਛੁਪ ਕੇ ਜੋ ਹੈ ਨਾ ਵੋ ਨੇਜ਼ੇ ਕਾ ਵਾਰ ਕੀਆ, ਔਰ ਵੋ ਕਹਤੇ ਨਾਫ ਵਾਲੀ ਜਗ੍ਹਾ ਪੇ ਮੈਨੇ ਨੇਜ਼ਾ ਮਾਰਾ ਔਰ ਵੋ ਆਰ ਪਾਰ ਹੋ ਗਿਆ, ਉਸਕੀ ਵਜ੍ਹਾ ਸੇ ਹਜ਼ਰਤ ਹਮਜ਼ਾ ਕੀ ਡੈਥ ਹੋ ਗਈ। ਔਰ ਫਿਰ ਕਹਤੇ ਮੈਂ ਜਬ ਮੁਸਲਮਾਨੋ ਕੋ ਅੱਲਾ ਨੇ ਗਲਬਾ ਦੀਆ ਤੋ ਮੈਂ ਮੱਕਾ ਵੀ ਛੋੜ ਕੇ ਯਾਨੀ ਫਤਿਹ ਮੱਕਾ ਕੇ ਬਾਅਦ ਤਾਇਫ ਚਲਾ ਗਿਆ, ਤਾਇਫ ਨੂੰ ਮੈਨੇ ਸਕੂਨਤ ਇਖਤਿਆਰ ਕਰ ਲਈ ਤੋ ਬਿਲ ਆਖਿਰ ਤਾਇਫ ਮੇਂ ਵੀ ਇਸਲਾਮ ਪਹੁੰਚ ਗਿਆ, ਵਹਾਂ ਕੇ ਕਬਾਇਲ ਨੇ ਵੀ ਇਸਲਾਮ ਕਬੂਲ ਕਰ ਲਿਆ, ਚਾਰੋ ਨਾ ਚਾਰ ਮੇਰੇ ਪਾਸ ਕੋਈ ਹੱਲ ਨਹੀਂ ਥਾ। ਤੋ ਮੁਝੇ ਮੇਰੇ ਸਾਥੀਓ ਨੇ ਕਿਹਾ ਕਿ ਰਸੂਲਲਾ ਮੁਆਫ ਕਰਨੇ ਵਾਲੇ ਹੈ, ਤੁਮ ਹਜ਼ੂਰ ਕੇ ਸਾਹਮਣੇ ਪੇਸ਼ ਹੋ, ਅੱਲਾਹ ਤਾਲਾ ਤੁਹਾਡੀ ਗਲਤੀ ਮੁਆਫ ਕਰ ਦੇਗਾ, ਤੋ ਮੈਂ ਵੀ ਉਨ ਲੋਕੋ ਕੇ ਸਾਥ ਚਲਾ ਗਿਆ। ਅਬ ਵੋ ਨਬੀ ਅਲੈਹਿਸਲਾਮ ਕੇ ਸਾਹਮਣੇ ਪੇਸ਼ ਹੋਏ, ਸਹੀ ਬੁਖਾਰੀ ਕੇ ਅਲਫਾਜ਼ ਹੈ ਕਿ ਨਬੀ ਅਲੈਹਿਸਲਾਮ
ਨੇ ਪੁੱਛਿਆ, ਵਾਸ਼ੀ? ਕਹਿ ਰਸੂਲਾ, ਵਾਸ਼ੀ ਹੋ। ਕਾਤਿਲ ਹਮਜ਼ਾ? ਕਹਿ ਰਸੂਲਾ। ਆਪ ਇਮੈਜਿਨ ਕਰੇ, ਆ ਫਰਮਾਇਆ ਕਿ ਵਾਸ਼ੀ ਤੇਰਾ ਜੋ ਇਹ ਉਜ਼ਰ ਹੈ, ਮੈਂ ਇਸ ਇਤਬਾਰ ਸੇ ਇਸਲਾਮ ਕਬੂਲ ਕਰਤਾ ਹੂੰ, ਲੇਕਿਨ ਕਿਆ ਤੁਮ ਯੇ ਕਰ ਸਕਤੇ ਹੋ ਕਿ ਮੁਝੇ ਆਪਣੀ ਸ਼ਕਲ ਦੁਬਾਰਾ ਨਹੀਂ ਦਿਖਾਨੀ? ਅੱਛਾ, ਯੇ ਹਜ਼ੂਰ ਕਾ ਹੀ ਹੌਸਲਾ ਥਾ, ਅਦਰਵਾਈਜ਼ ਤੋ ਉਸਕਾ ਗਾਟਾ ਉਤਰਨਾ ਚਾਹੀਏ ਥਾ, ਠੀਕ ਹੈ? ਕਿਉਂਕਿ ਅਬ ਜਬ ਕੇ ਗਲਬਾ ਇਸਲਾਮ ਕਾ ਹੋ ਗਿਆ, ਉਸਕੇ ਬਾਅਦ ਇਸਲਾਮ ਕਬੂਲ ਕਰਨਾ, ਲੇਕਿਨ ਹਜ਼ੂਰ ਕੀ ਸ਼ਫਕਤ ਥੀ। ਲੋਕ ਅਗਲੇ ਜੁਮਲੇ ਕੋ ਤੋ ਦੇਖਤੇ ਹੈ ਕਿ ਹਜ਼ੂਰ ਨੇ ਕਿਆ ਮੁਝੇ ਸ਼ਕਲ ਨਹੀਂ ਦਿਖਾਨੀ, ਔਰ ਵੋ ਯਾਨੀ ਸਮਝਤੇ ਹੈ ਕਿ ਸ਼ਾਇਦ ਹਜ਼ੂਰ ਨੇ ਸਖਤੀ ਕੀ ਹੈ ਜਾਂ ਇੱਕ ਫਨੈਟਿਕ ਅਪਰੋਚ ਹੈ। ਐਸਾ ਨਹੀਂ ਹੈ, ਆਪ ਦੇਖੇ ਕਿਸੇ ਕੀ ਜਾਨ ਬਖਸ਼ੀ ਹੋ ਗਈ ਹੈ, ਇਹ ਛੋਟੀ ਬਾਤ ਹੈ। ਤੋ ਇਸ ਪੇ ਮੈਂ ਅਕਸਰ ਜੁਮਲਾ ਬੋਲਾ ਕਰਤਾ ਹੂੰ ਕਿ ਚਚਾ ਸੇ ਜ਼ਿਆਦਾ ਇਨਸਾਨ ਕੋ ਆਪਣੀ ਔਲਾਦ ਸੇ ਮੁਹੱਬਤ ਹੋਤੀ ਹੈ। ਕਾਤਲੀਨ ਹੁਸੈਨ ਜੋ ਹੈ, ਕਾਤਲੀਨ ਹਸਨ ਹੈ, ਉਨਕੇ ਸਾਥ ਕਿਆਮਤ ਕੇ ਦਿਨ ਰਸੂਲਲਾ ਕਾ ਕਿਆ ਐਟੀਚਿਊਡ ਹੋਗਾ ਐਜ ਕੰਪੇਅਰ ਟੂ ਕਾਤਲੀਨ। ਲੇਕਿਨ ਯੇ ਸੌਗੇ ਹਮਜ਼ਾ ਨਹੀਂ ਥਾ, ਯੇ ਗਮੇ ਹਮਜ਼ਾ ਥਾ। ਹਮ ਇਖਤਲਾਫ ਕਰਤੇ ਹੈ ਸੌਗੇ ਹੁਸੈਨ ਸੇ, ਗਮੇ ਹੁਸੈਨ ਤੋ ਕਿਆਮਤ ਤੱਕ ਜਾਰੀ ਰਹੇਗਾ, ਜਿਸ ਮੇ ਯੇ ਪੀਟਨੇ ਵਾਲਾ ਮਾਤਮ ਵਾਲਾ ਮਾਮਲਾ ਨਾ ਹੋ, ਬਲਕਿ ਹੁਸੈਨ ਅਲੈ ਸਲਾਮ ਕੀ ਉਸ ਦਾਵਤ ਕੋ ਯਾਦ ਕੀਆ ਜਾਏ। ਖੈਰ, ਹਜ਼ਰਤ ਵਾਸ਼ੀ ਕਹਤੇ ਹੈ, ਜ਼ਾਹਿਰ ਹਮ ਤੋ ਉਨਕਾ ਇਤਰਾਮ ਸੇ ਨਾਮ ਲੇਂਗੇ, ਸਹਾਬੀ ਤੋ ਹੈ। ਉਹ ਕਹਤੇ ਹੈ ਕਿ ਮੈਂ ਮੁਝੇ ਪੂਰੀ ਜ਼ਿੰਦਗੀ ਇਸ ਬਾਤ ਕਾ ਗਮ ਥਾ, ਔਰ ਮੈਂ ਅੱਲਾ ਸੇ ਦੁਆ ਕਰਤਾ ਥਾ ਕਿ ਅੱਲਾ ਮੁਝਸੇ ਨਾ ਕੋਈ ਬੜਾ ਕਾਮ ਕਰਵਾਨਾ। ਤੋ ਬੁਖਾਰੀ ਕੇ ਅਲਫਾਜ਼ ਹੈ, ਉਹ ਕਹਤੇ ਹੈ ਜਬ ਮੁਸੈਲਮਾ ਕਜ਼ਾਬ ਨੇ ਦਾਵਾ ਨਬੂਵਤ ਕੀਆ, ਤੋ ਮੈਨੇ ਅੱਲਾ ਸੇ ਦੁਆ ਮੰਗੀ ਕਿ ਅੱਲਾ ਮੈਨੇ ਇਸਲਾਮ ਕੇ ਸਬਸੇ ਬਿਹਤਰੀਨ ਸ਼ਖਸ ਕੋ ਕਤਲ ਕੀਆ ਥਾ, ਯਾਨੀ ਹਮਜ਼ਾ ਕੋ। ਇਸ ਮੇਂ ਕੋਈ ਸ਼ੱਕ ਨਹੀਂ ਹੈ, ਮੇਰਾ ਤੋ ਇਜਤਿਹਾਦ ਹੈ, ਅਗਰ ਹਜ਼ੂਰ ਕੀ ਵਫਾਤ ਕੇ ਵਕਤ ਹਜ਼ਰਤ ਹਮਜ਼ਾ ਜ਼ਿੰਦਾ ਹੋਤੇ ਨਾ, ਤੋ ਪਹਿਲਾ ਖਲੀਫਾ ਹਜ਼ਰਤ ਹਮਜ਼ਾ ਨੇ ਬਣਨਾ ਥਾ, ਕਿਉਂਕਿ ਖੁਲਫਾ ਰਾਸ਼ਦੀਨ ਜਬ ਮੌਜੂਦ ਥੇ, ਜਬ ਤੱਕ ਖਲੀਫਾ ਰਾਸ਼ਿਦ ਨਹੀਂ ਉਹ ਬਣੇ ਥੇ, ਅਬੂ ਬਕਰ, ਉਮਰ, ਉਸਮਾਨ, ਅਲੀ, ਉਨਕੀ ਮੌਜੂਦਗੀ ਮੇਂ ਵੀ ਹਜ਼ੂਰ ਨੇ ਆਪਣਾ ਆਰਮੀ ਚੀਫ ਹਜ਼ਰਤ ਹਮਜ਼ਾ ਕੋ ਬਣਾਇਆ ਹੁਆ ਥਾ। ਬਦਰ ਮੇਂ ਹਜ਼ਰਤ ਅਬੂ ਬਕਰ, ਉਮਰ, ਉਸਮਾਨ, ਅਲੀ ਮੇਂ ਸੇ ਤੋ ਕੋਈ ਨਹੀਂ ਥਾ ਹਜ਼ੂਰ ਕੀ ਤਰਫ ਸੇ ਆਰਮੀ ਚੀਫ, ਯਾ ਹਜ਼ੂਰ, ਜ਼ਾਹਿਰ ਹੈ ਹਜ਼ੂਰ ਇਸਲਾਮ ਕੋ ਤੋ ਮੈਦਾਨ ਜੰਗ ਮੇਂ ਵੋ ਨਹੀਂ ਆਨੇ ਦੇਤੇ ਥੇ, ਖੈਮਾ ਪੀਛੇ ਲਗਾਤੇ ਥੇ। ਉਹਦ ਮੈਂ ਤੋ ਚੁੱਕੇ ਕਾਫਿਰ ਆਪਕੇ ਖੈਮੇ ਤੱਕ ਪਹੁੰਚ ਗਏ ਨਾ, ਇਸ ਲਈ ਫਿਰ ਆਪਕੋ ਫਰੰਟ ਸੇ ਲੀਡ ਕਰਨਾ ਪੜਾ, ਅਦਰਵਾਈਜ਼ ਬਦਰੋ ਉਹਦ ਮੇਂ ਆਪ ਖੁਦ ਆਗੇ ਜਾ ਕੇ ਨਹੀਂ ਲੜੇ। ਔਰ ਹੁਨੈਨ ਕੇ ਮੌਕਾ ਪਰ ਵੀ 12,000 ਕਾ ਲਸ਼ਕਰ ਥਾ, ਔਰ ਸਿਰਫ 80 ਬੰਦੇ ਰਹਿ ਗਏ ਥੇ, ਸਹੀ ਬੁਖਾਰੀ ਮੇਂ ਆਤਾ ਹੈ, 12,000 ਮੇਂ ਸੇ, ਔਰ ਹਜ਼ੂਰ ਅਕੇਲੇ ਆਗੇ ਜਾ ਰਹੇ ਹੈ। ਔਰ ਫਿਰ ਆਪਕੀ ਦਲੇਰੀ ਕੀ ਵਜ੍ਹਾ ਸੇ ਆਪਨੇ ਬੁਖਾਰੀ ਕੇ ਅਲਫਾਜ਼ ਹੈ, ਆਪਨੇ ਜ਼ਮੀਨ ਸੇ ਯੂੰ ਮੁੱਠੀ ਭਰੀ ਮੱਟੀ ਕੀ, ਔਰ ਯੂੰ ਕਾਫਰੋਂ ਕੀ ਤਰਫ ਭੇਜੀ, ਔਰ ਕੁਰਾਨ ਮੇਂ ਉਸਕਾ ਜ਼ਿਕਰ ਹੈ, ਵਮਾ ਰਮੈਤਾ ਇਜ਼ ਰਮੈਤਾ ਵਲਾਕਿਨ ਅੱਲਾਹ ਰਮਾ। ਐ ਨਬੀ, ਜਬ ਤੁਮਨੇ ਵੋ ਕੰਕਰੀਆਂ ਫੇਂਕੀ ਥੀ, ਉਹ ਤੁਮਨੇ ਤੋ ਨਹੀਂ ਫੇਂਕੀ ਥੀ, ਉਹ ਤੋ ਅੱਲਾਹ ਨੇ ਫੇਂਕੀ ਥੀ, ਬਸ ਵੋ ਮੁਬਾਰਕ ਹਾਥੋਂ ਕੀ ਬਰਕਤ ਥੀ, ਜਬ ਆਪਨੇ ਯੂੰ ਮੱਟੀ ਫੇਂਕੀ, ਤੋ ਸਾਹਮਣੇ ਜੋ ਕਬੀਲਾ ਹਵਾਜ਼ਨ ਕੇ ਲੋਕ, ਜਿਨਕੇ ਤੀਰੋਂ ਕਾ ਮੁਕਾਬਲਾ ਕੋਈ ਨਹੀਂ ਕਰ ਸਕਤਾ ਥਾ, ਹਰ ਇੱਕ ਕੀ ਆਂਖ ਤੱਕ ਵੋ ਕੰਕਰ ਪਹੁੰਚਾ, ਔਰ ਵੋ ਅੰਧੇ ਹੋ ਗਏ, ਔਰ ਹਜ਼ੂਰ ਫਰੰਟ ਸੇ ਲੀਡ ਕਰਤੇ ਹੋਏ, ਅਨ ਨਬੀ ਯੂਲਾ ਕਦੇ, ਮੈਂ ਨਬੀ ਹੂੰ, ਇਸਮੇ ਕੋਈ ਸ਼ੱਕ ਨਹੀਂ, ਮੈਂ ਅਬਦੁਲ ਮੁਤਲਿਬ ਕਾ ਬੇਟਾ ਹੂੰ, ਇਸਮੇ ਕੋਈ ਸ਼ੱਕ ਨਹੀਂ, ਯੇ ਆਪ ਅਲੈ ਇਸਲਾਮ ਯੇ ਅਸ਼ਾਰ ਪੜ੍ਹਦੇ ਹੋਏ ਆਗੇ ਗਏ। ਤੋ ਨਬੀ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਕੇ ਲਈ ਹਮਜ਼ਾ ਇਬਨ ਅਬਦੁਲ ਮੁਤਲਿਬ ਕੀ ਬੜੀ ਅਹਿਮੀਅਤ ਥੀ। ਤੋ ਅਬ ਵਾਸ਼ੀ ਕਹਿੰਦਾ, ਜਬ ਮੁਸੈਲਮਾ ਕਜ਼ਾਬ ਨੇ ਦਾਵਾ ਨਬੂਵਤ ਕੀਆ, ਤੋ ਮੈਨੇ ਅੱਲਾ ਸੇ ਦੁਆ ਮੰਗੀ। ਦੇਖੇ, ਅੱਲਾ ਤਾਲਾ ਸਭ ਕੀ ਦੁਆਏ ਸੁਣਨੇ ਵਾਲਾ ਹੈ, ਔਰ ਮੈਨੇ ਕਿਹਾ, ਯਾ ਅੱਲਾ ਮੁਝੇ ਮੌਕਾ ਦੇ, ਮੈਂ ਇਸਲਾਮ ਕੇ ਬਿਹਤਰੀਨ ਸ਼ਖਸ ਕੋ ਮੈਨੇ ਕਤਲ ਕੀਆ, ਤੋ ਮੈਂ ਇਸਲਾਮ ਕੇ ਬਦਤਰੀਨ ਦੁਸ਼ਮਨ ਕੋ ਵੀ ਮੈਂ ਹੀ ਕਤਲ ਕਰੂੰ। ਦੇਖੇ, ਇਸਲਾਮ ਕਾ ਬਦਤਰੀਨ ਦੁਸ਼ਮਨ ਵਹੀ ਹੋ ਸਕਤਾ ਹੈ ਨਾ, ਜਿਸ ਨੇ ਦਾਵੇ ਨਬੂਵਤ ਕੀਆ ਹੋ,
اور مسلمانوں کی جمعیت توڑ دی ہو اس وقت میں جب حضور کی ڈیتھ ہو چکی ہے, لیڈر جا چکا ہے اور پیچھے مینجمنٹ کو کمزور کرنے والی بات ہے ہزاروں لوگوں کا مرتد ہو جانا. تو وہ کہتے ہیں کہ میں جب جنگ یمامہ کے لیے ندا کی گئی تو میں بھی اس لشکر میں شامل ہوا اور میں نے اپنے وہی نیزہ جس سے حضرت حمزہ کو مارا تھا. سر عمر سیریز میں انہوں نے یہ سین فلمایا, وہ نکالا اور اللہ سے مانگا اور کہتے ہیں میں نے دیکھا کہ وہ گھنگریالے بالوں والا جو ہے وہ اونٹ کی رنگت کا اس کا جسم وہ دیوار کے ساتھ ٹیک لگائے ہوئے کھڑا ہے. تو میں نے پوچھا کہ وہ مسیلمہ قذاب کون سا ہے, تو انہوں نے بتایا یہ ہے. انہوں نے دور سے اس کو مارا, ان کا نشانہ تو بڑا زبردست تھا, تو وہ مارا گیا اور گر پڑا زمین کے اوپر اس نیزے کے وار سے. پھر ایک انصاری صحابی نے آگے بڑھ کے اس کی گردن کاٹ دی. تو پھر وہ کہتے تھے کہ مجھے اللہ سے امید ہے کہ اللہ تعالیٰ اس نیکی کی برکت سے میری وہ غلطی معاف کر دے گا. ٹھیک ہے, ویسے تو اسلام لانے غلطی معاف کر دیتا ہے, صحیح مسلم میں حدیث ہے کہ ایمان لانا پچھلے کے گناہوں کو معاف کر دیتا ہے, لیکن سر کچھ گناہ بہت بڑے لیول کے ہوتے ہیں, اس کے لیے بہت بڑے لیول کی نیکی چاہیے ہوتی ہے اس کی کمپنسیشن کے لیے. چونکہ حضور بھی تو اس اعتبار سے تو حضرت باشی حضور کے سامنے نہیں آتے تھے نا. اور یہ کتنی بڑی ان کے لیے تکلیف دہ چیز تھی کہ جس نبی کا کلمہ پڑھا ہے وہ کہہ رہے ہیں مجھے شکل نہیں دکھانی. آپ اس تکلیف کو سوچ سکتے ہیں. ہاں اب میں یہ سمجھتا ہوں, اللہ سے امید کرتا ہوں کہ قیامت والے دن حضرت باشی حضور کے سامنے اس اعتبار سے پیش ہو سکتے ہیں کہ مجھ سے یہ غلطی ہوئی تو یا رسول اللہ دیکھیں آپ کے سب سے بڑے دشمن کو بھی میں نے قتل کیا, تو یہ بہت بڑی سعادت ان کو ملی. رضی اللہ عنہم اجمعین وعلیہم السلام. صلاة بر محمد وعلی محمد. اللہم صلی علی محمد وعلی آل محمد واصحابہ اجمعین الی یوم الدین. جی اس ویڈیو وچ انہوں نے حمزہ جی دی شہادت دی گل کیتی ہے کہ حمزہ جی دی شہادت کدھا ہوئی, انہوں نے قاتل دی گل کیتی ہے کہ انہوں نے قاتل نے کدھا اپنی جڑی غلطی دی پول بخشائی سی اس اللہ کولوں. تے اس ویڈیو وچ انہوں نے یہ بھی دسیا ہے کہ حضرت حمزہ پروفٹ محمد جی دے کنے قریبی سی, وہ کنا پیار کردے سی انہوں نے. انہیں کیا ہے کہ جے وہ زندہ ہوں دے تے اگلے خلیفہ یہی ہونے سی. عمر سیریز دی بھی انہوں نے گل کیتی ہے کہ عمر سیریز وچ سارے سین جڑے درسائے گئے نے آپ تھوڑے نال ہی ویکھے نے کہ انہوں دے قاتل نے کدھا اپنی بھول بخشان دے لئی جڑا اسلام دا سب تو بڑا دشمن ہے وہ دا قتل کیتا سی. تے بعد وچ جدوں جڑے حمزہ دے قاتل نے وہ جا کے محمد جی کول جاندے نے تے کلمہ پڑھ لیندے نے ہے نا, تے بٹ ہم جڑے محمد جی ہوندے نے انہاں نوں کہندے نے کہ تو مینوں ہن اج تو بعد اپنی شکل نہ دکھائیں. علی مرزا دے کہن دے مطابق یہ ہے کہ انہاں دیکھو کڈا جگر آیا تے انہاں نے نڈی گل کہی کہ مینوں اپنا تو چہرہ نہیں دکھاونا. تے پھر انہاں نے جدوں مسلماناں دے سب تو وڈے دشمن دا قتل کیتا تے علی مرزا نے کہا کہ ہن جدوں وہ مطلب کہ اپنے موت تو بعد وہ اوپر جان گے جدا نا اللہ دے سامنے جان گے یا خدا دے سامنے جان گے تو کہہ سکدے نے کہ میں مطلب کہ مسلماناں دے سب تو وڈے دشمن نوں قتل کیتا ہے نا. حضرت حمزہ جی دی جڑی ڈیتھ تھی او کربلا دی جڑی جنگ وچ ہوئی سی, تے جدوں تیر لگا سی حمزہ جی دے تے پروفیٹ جی نے آپ دیکھیا سین او دے وچ کدھا او آواز مار دے نے حمزہ
ਕਿ ਉਹਨਾਂ ਨੂੰ ਕਿੰਨਾ ਦੁੱਖ ਹੁੰਦਾ ਹੈ। ਉਹ ਕਹਿੰਦੇ ਕਿ ਕੋਈ ਮਤਲਬ ਆਪਣੇ ਚਾਚਾ ਜੀ ਨਾਲ ਇੰਨਾ ਪਿਆਰ ਕਿਵੇਂ ਕਰ ਸਕਦਾ। ਅੱਜ ਕੱਲ੍ਹ ਜਿਵੇਂ ਆਪਸ 'ਚ ਭੈਣ ਭਰਾ ਜਾਂ ਹੈ ਨਾ, ਔਲਾਦ 'ਚ ਵੀ ਇੰਨਾ ਪਿਆਰ ਨਹੀਂ ਹੁੰਦਾ। ਅਤੇ ਉਹੀ ਇਹਨਾਂ ਨੇ ਪਿਆਰ ਦੀ ਗੱਲ ਕੀਤੀ ਹੈ, ਮੁਹੰਮਦ ਜੀ ਨਾਲ ਕਿੰਨਾ ਪਿਆਰ ਸੀ ਉਮਰ ਦੇ ਆਉਣ ਤੋਂ ਪਹਿਲਾਂ ਦੀ ਇਹ ਗੱਲ ਹੈ। ਉਸ ਤੋਂ ਬਾਅਦ ਜਿਹੜੇ ਉਮਰ ਬਿਨ ਉਹ ਖਾਸ ਆਦਮੀ ਬਣ ਗਏ ਸੀ ਮੁਹੰਮਦ ਜੀ ਦੇ। ਅਲੀ ਮਿਰਜ਼ਾ ਜੀ ਨੇ ਬੜੀ ਵਧੀਆ ਐਕਸਪਲੇਨ ਕੀਤੀ ਵੀਡੀਓ। ਤੁਸੀਂ ਵੀ ਕਮੈਂਟਾਂ ਵਿੱਚ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਲੱਗ ਰਹੀਆਂ ਨੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਪਹਿਲੇ ਵਾਰੀ ਆਏ ਨੇ ਸਾਡੇ ਚੈਨਲ 'ਤੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈੱਲ ਆਈਕਨ ਵੀ ਪ੍ਰੈਸ ਕਰ ਲਿਓ। ਅਤੇ ਜਿਹੜੇ ਫਨੀ ਵੀਡੀਓ ਵੇਖਣਾ ਪਸੰਦ ਕਰਦੇ, ਸਾਡਾ ਦੂਸਰਾ ਚੈਨਲ ਰੀਅਰ ਐਕਸ਼ਨ ਟੀਵੀ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਲਈ ਇੰਨੇ ਦੋਸਤੋ, ਫਿਰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।